ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਡਾ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਬੇਸਨ ਦਾ ਹਲਵਾ ਲੈ ਕੇ ਆਏ ਹਾਂ। ਇਹ ਹਲਵਾ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਬਣਦਾ, ਟੇਸਟੀ ਬਣਦਾ ਤੇ ਤੁਸੀਂ ਇਸ ਨੂੰ ਘਰ ਵਿੱਚ ਬਹੁਤ ਹੀ ਆਸਾਨੀ ਨਾਲ ਤਿਆਰ ਕਰ ਸਕਦੇ ਹੋ। ਤੇ ਇਸ ਨੂੰ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਘੱਟ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਤੇ ਜਿੰਨੀਆਂ ਵੀ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਉਹ ਸਾਰੀਆਂ ਆਪਣੇ ਘਰ ਵਿੱਚ ਆਮ ਹੀ ਮਿਲ ਜਾਂਦੀਆਂ ਨੇ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੂਗੀ ਤੇ ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਓ ਆਪਾਂ ਹੁਣ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਲਈ ਅਸੀਂ ਘਿਓ ਗਰਮ ਕਰ ਲਿਆ। ਅਸੀਂ ਇਹਦੇ ਵਿੱਚ ਅੱਧੀ ਕੌਲੀ ਘਿਓ ਦੀ ਪਾਈ ਹੈ ਤੇ ਅਸੀਂ ਦੇਸੀ ਘਿਓ ਦੇ ਵਿੱਚ ਬਣਾ ਰਹੇ ਹਾਂਗੇ। ਤੁਸੀਂ ਚਾਹੋ ਤਾਂ ਇਹਨੂੰ ਦੂਸਰੇ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਹੁਣ ਅਸੀਂ ਇੱਕ ਕੌਲੀ ਇਹਦੇ ਵਿੱਚ ਬੇਸਨ ਪਾ ਦਾਂਗੇ ਤੇ ਬੇਸਨ ਨੂੰ ਅਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਤੇ ਹੁਣ ਅਸੀਂ ਗੈਸ ਦੀ ਫਲੇਮ ਹੈ ਜਿਹੜੀ ਉਹ ਘੱਟ ਕਰ ਲੈਣੀ ਹੈਗੀ। ਮੀਡੀਅਮ ਫਲੇਮ ਤੇ ਕਰਕੇ ਬੇਸਨ ਨੂੰ ਅਸੀਂ ਭੁੰਨਣਾਗਾ। ਜ਼ਿਆਦਾ ਹਾਈ ਫਲੇਮ ਤੇ ਜਾਂ ਫਿਰ ਬਿਲਕੁਲ ਸਲੋ ਫਲੇਮ ਤੇ ਨਹੀਂ ਭੁੰਨਣਾ ਹੈਗਾ। ਜੇਕਰ ਤੁਸੀਂ ਹਾਈ ਫਲੇਮ ਤੇ ਭੁੰਨੋਗੇ ਤਾਂ ਬੇਸਨ ਹੈ ਜਿਹੜਾ ਉਹ ਜਲਦੀ ਪੱਕ ਜਾਂਦਾ, ਇਹ ਬਿਲਕੁਲ ਕਾਲਾ ਹੋ ਜਾਂਦਾ ਤੇ ਇਹਦਾ ਸਵਾਦ ਜਿਹੜਾ ਉਹ ਵਧੀਆ ਨਹੀਂ ਆਉਂਦਾ। ਤੇ ਜੇਕਰ ਤੁਸੀਂ ਮੀਡੀਅਮ ਫਲੇਮ ਤੇ ਇਹਨੂੰ ਭੁੰਨੋਗੇ ਤਾਂ ਇਹ ਸਹੀ ਭੁੱਜ ਜਾਊਗਾ। ਜੇ ਸਲੋ ਫਲੇਮ ਤੇ ਭੁੰਨੋਗੇ ਤਾਂ ਇਸ ਨੂੰ ਭੁੰਨਣ ਵਿੱਚ ਵੀ ਕਾਫੀ ਟਾਈਮ ਲੱਗੂਗਾ ਤੇ ਇਸ ਲਈ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਭੁੰਨਣਾ ਹੈ। ਤੇ ਆਪਣਾ ਬੇਸਨ ਹੈ ਜਿਹੜਾ ਉਹ 8 ਤੋਂ 10 ਮਿੰਟਾਂ ਦੇ ਵਿੱਚ ਭੁੱਜ ਕੇ ਤਿਆਰ ਹੋ ਜਾਊਗਾ। ਤੁਸੀਂ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ, ਵਿੱਚ ਦੀ ਰੁਕਣਾ ਨਹੀਂ ਹੈਗਾ, ਨਹੀਂ ਤਾਂ ਇਹ ਨੀਚੇ ਲੱਗਣਾ ਸ਼ੁਰੂ ਹੋ ਜਾਂਦਾ ਹੈਗਾ। ਤੇ ਲਗਾਤਾਰ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਕਰਕੇ ਭੁੰਨਦੇ ਰਵਾਂਗੇ। 8 ਤੋਂ 10 ਮਿੰਟਾਂ ਦੇ ਵਿੱਚ ਇਹ ਤਿਆਰ ਹੋ ਜਾਊਗਾ। ਤੁਸੀਂ ਦੇਖੋਗੇ ਵੀ ਇਹਦਾ ਕਲਰ ਵੀ ਜਿਹੜਾ ਉਹ ਥੋੜਾ ਚੇਂਜ, ਬੇਸਨ ਆਪਣਾ ਭੁੱਜ ਚੁੱਕਿਆ, ਦੇਖੋ ਇਸਦਾ ਕਲਰ ਵੀ ਚੇਂਜ ਹੋ ਗਿਆ ਤੇ ਇਹ ਪਹਿਲਾਂ ਨਾਲੋਂ ਦੇਖੋ ਲਿਕੁਇਡ ਫਾਰਮ 'ਚ ਆ ਗਿਆ। ਜਦੋਂ ਆਪਾਂ ਇਹਦੇ ਵਿੱਚ ਸ਼ੁਰੂ 'ਚ ਬੇਸਨ ਭੁੰਨਣਾ ਸ਼ੁਰੂ ਕੀਤਾ ਸੀ ਤਾਂ ਇਹ ਕਾਫੀ ਹਾਰਡ ਸੀਗਾ, ਪਰ ਜਿਵੇਂ ਜਿਵੇਂ ਆਪਣਾ ਬੇਸਨ ਭੁੱਜ ਜਾਊਗਾ ਤੇ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਬਿਲਕੁਲ ਪਤਲਾ ਹੋ ਜਾਂਦਾ। ਦੇਖੋ ਇਹ ਕਾਫੀ ਪਤਲਾ ਹੋ ਗਿਆ ਤੇ ਇਸ ਸਟੇਜ ਤੇ ਆ ਕੇ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਅਸੀਂ ਜਿਹੜੀ ਕੋਲੀ ਨਾਲ ਬੇਸਨ ਮਿਣਿਆ ਉਸੇ ਕੋਲੀ ਨਾਲ ਇਹਦੇ ਇੱਕ ਗਲਾਸ ਦੇ ਵਿੱਚ ਅਸੀਂ 2 ਕੋਲੀਆਂ ਦੁੱਧ ਦੀਆਂ ਪਾ ਕੇ ਰੱਖੀਆਂ ਹੈਗੀਆਂ ਤੇ ਦੁੱਧ ਪਾ ਕੇ ਅਸੀਂ ਇਹਨੂੰ ਮਿਕਸ ਕਰ ਦਾਂਗੇ। ਤੁਸੀਂ ਦੇਖੋਗੇ ਕਿ ਦੁੱਧ ਪਾਉਣ ਤੋਂ ਬਾਅਦ ਆਪਣਾ ਜਿਹੜਾ ਹਲਵਾ ਥੋੜਾ ਜਿਹਾ ਆਪਾਂ ਨੂੰ ਪਤਲਾ ਲੱਗਣ ਲੱਗ ਗਿਆ, ਪਰ ਬੇਸਨ ਹੈ ਜਿਹੜਾ ਉਹ ਕਾਫੀ ਖੁਸ਼ਕ ਹੁੰਦਾਗਾ ਤੇ ਇਹ ਦੁੱਧ ਨੂੰ ਥੋੜੇ ਟਾਈਮ ਦੇ ਵਿੱਚ ਹੀ ਸੋਖ ਲੂਗਾ। ਇਹ ਮਟੀਰੀਅਲ ਆਪਣਾ ਦੇਖੋ ਗਾੜਾ ਹੋਣਾ ਸ਼ੁਰੂ ਹੋ ਗਿਆ, ਇਹ ਇਸ ਤਰ੍ਹਾਂ ਗਾੜਾ ਹੋਣ ਲੱਗ ਜਾਂਦਾਗਾ ਤੇ ਆਪਾਂ ਇਹਨੂੰ ਇਹਦੇ ਵਿੱਚ ਗੰਢਾਂ ਨਹੀਂ ਪੈਣ ਦੇਣੀਆਂ, ਇਹਨੂੰ ਲਗਾਤਾਰ ਹਿਲਾਈ ਜਾਣਾਗਾ ਤੇ ਇਸ ਤਰ੍ਹਾਂ ਚਲਾਈ ਜਾਣਾਗਾ। ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਪਾ ਦਾਂਗੇ। ਚੀਨੀ ਅਸੀਂ ਕੌਲੀ ਇਹਦੇ ਵਿੱਚ ਚੀਨੀ ਦੀ ਪਾਈ ਹੈ ਤੇ ਇਹਨੂੰ ਮਿਕਸ ਕਰ ਦਾਂਗੇ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਹਲਵਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਅਸੀਂ ਇਹਦੇ ਵਿੱਚ ਥੋੜਾ ਜਿਹਾ ਘਿਓ ਹੋਰ ਐਡ ਕਰਤਾ, ਬਿਲਕੁਲ ਅੱਧਾ ਚਮਚ। ਇਹਦੇ ਨਾਲ ਕੀ ਇਹ ਨੀਚੋਂ ਕੜਾਈ ਨੂੰ ਦੇਖੋ ਛੱਡਣ ਲੱਗ ਗਿਆ ਤੇ ਕਲਰ ਵੀ ਹਲਵੇ ਦਾ ਬਹੁਤ ਜ਼ਿਆਦਾ ਸੋਹਣਾ ਬਣ ਕੇ ਆਇਆ ਹੈਗਾ। ਸਾਡਾ ਹਲਵਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ ਤੇ ਕੜਾਈ ਨੂੰ ਨੀਚੇ ਉਤਾਰ ਲਿਆ। ਤੇ ਹੁਣ ਹਲਵੇ ਦੇ ਵਿੱਚ ਅਸੀਂ ਥੋੜੀਆਂ ਜਿਹੀਆਂ ਕਿਸ਼ਮਿਸ਼ ਯਾਨੀ ਕਿ ਦਾਖਾ ਪਾ ਦਾਂਗੇ। ਇਹ ਗਰਮ ਹਲਵੇ ਦੇ ਵਿੱਚ ਤੁਸੀਂ ਪਾ ਦੇਣੀ ਹੈ। ਤੁਸੀਂ ਚਾਹੋ ਤਾਂ ਇਹਨੂੰ ਉੱਪਰ ਗੈਸ ਦੇ ਉੱਪਰ ਹੀ ਪਾ ਸਕਦੇ ਹੋਗੇ, ਪਰ ਅਸੀਂ ਇਹਨੂੰ ਗਰਮ ਹਲਵੇ ਦੇ ਵਿੱਚ ਨੀਚੇ ਉਤਾਰ ਕੇ ਪਾ ਲਈਆਂ ਇਹ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਤੇ ਹੁਣ ਅਸੀਂ ਇਸ ਤਰ੍ਹਾਂ ਦੀ ਇੱਕ ਪਲੇਟ ਲੈ ਲਈ ਹੈ ਤੇ ਹਲਵੇ ਨੂੰ ਅਸੀਂ ਪਲੇਟ ਦੇ ਵਿੱਚ ਕੱਢ ਲਾਂਗੇ। ਹਲਵਾ ਦੇਖੋ ਜੇ ਥੋੜਾ ਜਿਹਾ ਗਰਮ ਹੈਗਾ, ਤੁਸੀਂ ਇਹਨੂੰ ਜੇ ਸਰਦੀ ਵਿੱਚ ਬਣਾ ਰਹੇ ਹੋ ਤਾਂ ਗਰਮ ਹਲਵਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਤੇ ਜੇ ਗਰਮੀ ਵਿੱਚ ਬਣਾ ਰਹੇ ਹੋ ਤਾਂ ਥੋੜਾ ਜਿਹਾ ਠੰਡਾ ਕਰਕੇ ਇਹਨੂੰ ਖਾ ਸਕਦੇ ਹੋਗੇ। ਹੁਣ ਅਸੀਂ ਹਲਵੇ ਨੂੰ ਗਾਰਨਿਸ਼ ਕਰਨ ਲਈ ਇਹਦੇ ਉੱਪਰ ਕੱਟੇ ਹੋਏ ਬਦਾਮ ਤੇ ਕਾਜੂ ਪਾਵਾਂਗੇ। ਅਸੀਂ ਇਹਦੇ ਉੱਪਰ ਕੱਟੇ ਹੋਏ ਬਦਾਮ ਤੇ ਕਾਜੂ ਪਾ ਕੇ ਇਹਨੂੰ ਗਾਰਨਿਸ਼ ਕਰ ਲਾਂਗੇ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਬੇਸਨ ਦਾ ਹਲਵਾ ਬਹੁਤ ਹੀ ਸਵਾਦਿਸ਼ਟ ਬਣਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। ਤੇ ਅਸੀਂ ਤੁਹਾਡੇ ਲਈ ਜਲਦੀ ਨਵੀਂ ਰੈਸਪੀ ਲੈ ਕੇ ਦੁਬਾਰਾ ਤੋਂ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।